बाकी भाई जात को पहुंचे हैं ते उन आख्या अभी कल वास्ते ने यानी कि इनवाइट किया तू लाजमी मोटरसाइकिल चला के ते मगर बिठा के लेके जाना सानू ते आंदा भाईजान ताबेदार ओ तो हर बारी आंदा अभी मैं लेके जासा लेकिन मैं ही अनुआना अभी चलो तू आप देखो ना तंदूर है आप लिमदा है इन्नी स्ट्रगल करता है माशाल्लाह अल्लाह पाक इन्हें रिजक देवे नहीं बेगम ही ना बहुत ज्यादा ना ही कोई नहीं लिमदी जो ही अन्ना मैं तो तू ही लगा होना या मुंगर मारा ना हो तारीफ ना ना करा अच्छा वो भी लिमदी फिर ठीक चलो माशाल्लाह ओ माय डियर पापा इज मामा हाँ हूं तो जाना कोई नहीं तू चला नहीं सकता दो सवारियां मगर बिठा के कदे भी मोटरसाइकिल में मांग लेना है वड्डा कि दू उस ते जैसा असी त्रेई इंदे इंदे वाला मोटरसाइकिल भी नहीं ना अगले दे चैन लाए साई वाह ना ओही ओ जेडी ओ करवानी है एम आई आर मैं ता के ओ आए ने कराया करा किथे आया जी ओ तो एक्सरे करवाया ना लेकिन वड्डी रिपोर्ट ऑन करवानी है तो ना क्या भी जदों ए आ गई ना इस तो बाद इंदे विच मसला पता लग सी भी इस क्यों सौ जांदी लत बिल्कुल अल्लाह खैर कर सी बाकी दुआ करनी चाहिए थी हर दे आके ते साडे आके दुआ जैसे तेरे नाम तो कराया सी मन इसकी कितना मोटरसाइकिल चलदा नहीं ना नहीं अब्बू को कौन चलदा नहीं तब्बू ने ले जाई है ये चल इस मेरी लाख न मस अल्लाह खैर करेगा जे मैं अम्मी जी गोल गया और सारी फरूक को तो मोड़ उस तो बाद तेरी ट्रीटमेंट शुरू जे मैं ना गुल्लिया तो मुड़े पैसे जाया के करने ने मुड़ किधू उर्दू आ किधू उर्दू किधू उर्दू मुड़ करी सा आ किधू उर्दू इलाज करी सा बाकी ना बाकी फैसलाबाद दस्या इन्हें डॉक्टर ते इस तो बाद उस को दवाई लिसा अल्लाह खैर कर सी उम्मीद है 100% भी जिवें दा डॉक्टर आप सही हो सा इंशाल्लाह अल्लाह दो काम बाकी इंशाल्लाह तोते बड़े सोहने लाए ने का बिस्मिल्लाह रहमान रहीम अस्सलाम वालेकुम की हाल मेरे तमाम भैन भाइयों के ठीक ठाक हो तो मैं भी बिल्कुल ठीक ठाक हाँ तो चले हैं साहिवाल अज एम आर आई करवानी है लाजमी करवानी है एक खड़ा बालू अपना एक डिग्या पे मैं तो हूँ कपड़े तब्दील करके निकलिया पता नहीं चूहा बनया मेरा ख्याल चल बनया होया तो है ना किसी ने बनाया इन्नी शौक ना इन इत्थे रखिए ये भी बालू हजूर है पता नहीं ये कीशा बनी हुई अरे पिक्चर बनवा ले भाई ये ले बाकी नूर दरवाजे तो बाहर नहीं निकलना ठीक है ना ठीक है ना जाते पहरे की लेके आई है चल आप चलिए बाकी चलने हैं शहर ते देखने हैं रास्ते चला खैर सलामती ला जाए क्योंकि मोटरसाइकिल ही उदा आएगा मोटरसाइकिल नहीं है साड़ी है हैवी बाइक अंदर टापा ही तोड़ दिता असन को राती डिग गया अकेला खैर करेगा इंशाल्लाह बाकी माशाल्लाह दरिया ते पहुंचे हैं हले सफर तो काफी पे है पर आज लत्तां दोवे नहीं काम कर रही हैं क्योंकि वो दवाई उत्थे बोले हैं लैनी सी दवाई ते खाली छापर चाक के लिया मैं कहें भाई दवाई होनी ते इस करके बाकी अल्लाह खैर करेगा इंशाल्लाह जाते हो पहले मेडिसिन लवेंगे उत्थों उस बाद लवेंगे दवाई लवेंगे रावी दरिया च पानी कितनी खूबसूरती माशाल्लाह कारपेट रोड बन गया थे कितना मर्जी हूं वजन हो गए ट्रैफिक का कोई यानी कोई मसला नहीं क्या बात है बाकी माशाल्लाह पुल की खूबसूरती इतने अगले दिन रात को मछली खान आए थे इस ढाबे से
ਤੈਨੂੰ ਜ਼ਿਆਦਾ ਹੈ। ਬਾਕੀ ਵੇਖ ਲਓ ਜੀ ਇੱਧਰੋਂ ਹੀ ਦਰਿਆ ਤੇ ਇੱਧਰੋਂ ਹੀ ਦਰਿਆ ਤੇ ਵਿਚਲੀ ਜਗ੍ਹਾ ਤੇ ਉਹਨਾਂ ਨੇ ਪੱਠੇ ਕੱਢੇ ਹੋਏ ਨੇ ਮੱਝਾਂ ਵਾਸਤੇ ਵਿੱਚ ਫਸਲ ਲੱਗੀ ਖੜੀ ਤੇ ਹੁਣ ਵੱਢਦੇ ਕਿਵੇਂ ਹੋਣਗੇ ਇਧਰਲੀ ਸਾਈਡ ਤੋਂ ਪੇੜੀ ਸ਼ੇੜੀ ਜਾਂ ਕੀ ਸਿਸਟਮ ਬਣਾ ਐਵੇਂ ਮੱਝਾਂ ਆਉਂਦੀਆਂ ਹੋਣੀਆਂ ਨੇ ਤੇ ਉਹ ਆ ਜਾਂਦੀਆਂ ਹੋਣੀਆਂ ਜਿਹੜਾ ਮਾਲਕ ਹੋਣਾ ਐਵੇਂ ਮੱਝਾਂ ਨੂੰ ਖਵਾਉਂਦਾ ਹੋਣਾ ਮੋਟਰਸਾਈਕਲ ਬੜਾ ਆਵਾਜ਼ ਦੇ ਰਿਹਾ ਅੱਲਾ ਖੈਰ ਕਰੇ ਲੈ ਜਾਵੇ ਸਹੀ ਤੋੜ ਬਾਕੀ ਇਨਸ਼ਾਅੱਲਾ ਅੱਲਾ ਖੈਰ ਕਰੇਗਾ ਹੁਣ ਤੋੜ ਹੀ ਮੁਲਾਕਾਤ ਹੋਵੇਗੀ ਕਿਉਂਕਿ ਤਕਲੀਫ ਕਾਫੀ ਹੈ ਬਾਕੀ ਸ਼ਹਿਰ ਮਾਸ਼ਾਅੱਲਾ ਪਹੁੰਚ ਆਏ ਖੈਰ ਸਲਾਮਤੀ ਅੱਲਾ ਨੇ ਲੈ ਆਉਂਦਾ ਹੈ ਲੇਕਿਨ ਡਾਕਟਰ ਕਾਲ ਨਹੀਂ ਚੁੱਕ ਰਿਹਾ ਡਾਕਟਰ ਦਾ ਜਿਹੜਾ ਹੈਗਾ ਸੀ ਨਾ ਮੁਨਸ਼ੀ ਉਹ ਮੁਨਸ਼ੀ ਕੀ ਉਹਨੂੰ ਕਹਿੰਦੇ ਨੇ ਯਾਰ ਕੰਪਾਊਂਡਰ ਜਿਹੜਾ ਉਹ ਪਰਚੀਆਂ ਕੱਟਦਾ ਉਹ ਕਾਲ ਨਹੀਂ ਚੁੱਕ ਰਿਹਾ ਮੈਨੂੰ ਲੱਗਦਾ ਹੋਸਪਿਟਲ ਉਹਨਾਂ ਦਾ ਬੰਦ ਨਾ ਹੋਵੇ ਤਾਂ ਪਤਾ ਨਹੀਂ ਕਿਸੇ ਵਜ੍ਹਾ ਤੋਂ ਇਹ ਤਾਂ ਕਾਲ ਜ਼ਰੂਰ ਚੁੱਕੇ ਆ ਬਾਕੀ ਅੱਲਾ ਖੈਰ ਕਰੇਗਾ ਹੁਣ ਪਹੁੰਚ ਕੇ ਪਤਾ ਚੱਲੇਗਾ ਪਹਿਲੇ ਟਾਈਮ ਯਾਰ ਕਰਵਾਈ ਸ਼ਹਿਰ ਦੇ ਵਿੱਚ ਹੀ ਚਾਰਾ ਗੱਡਿਆ ਕੋਲ ਕਿੰਨੀ ਕੀਮਤੀ ਜ਼ਮੀਨ ਹੈ ਕਰੋੜਾਂ ਰੁਪਈਆਂ ਦੀ ਜ਼ਮੀਨ ਜਿਹਦੇ ਵਿੱਚ ਉਹਨਾਂ ਬਰਸੀਮ ਗੱਡੀ ਹੋਈ ਹੈ ਟੋਰਾਂ ਵਾਸਤੇ ਨਾ ਹੀ ਉਹ ਕੋਈ ਨਹੀਂ ਉਹਨਾਂ ਨੂੰ ਤਾਂ ਕਬਜ਼ਾ ਹੈਗਾ ਹੋਰ ਗੱਲ ਕੋਈ ਨਹੀਂ ਹੈਗੀ ਬਾਕੀ ਹੁਣ ਜਾਮ ਪੈ ਗਏ ਨੇ ਅੱਗੇ ਹਾਂ ਤਾਂ ਇੱਥੇ ਪਹੁੰਚ ਆਇਆ ਸੀ ਜਗਤੋਈ ਲੀਵ 'ਤੇ ਲੇਕਿਨ ਉਹਨਾਂ ਕਿਹਾ ਵੀ ਟਾਈਮ ਦਿੱਤਾ ਉਹਨਾਂ ਕਿਹਾ ਵੀ ਇੱਕ ਦਿਨ ਪਹਿਲੇ ਟਾਈਮ ਲੈਣਾ ਪੈਂਦਾ ਉਹ ਡਾਕਟਰ ਦੀ ਲਿਖਵਾਈ ਵਗੈਰਾ ਕਰਵਾ ਕੇ ਲੈ ਕੇ ਆਇਆ ਤਾਂ ਉਹਨਾਂ ਕਿਹਾ ਹੁਣ ਇੱਕ ਦਿਨ ਦਾ ਪਹਿਲੇ ਟਾਈਮ ਲੈਣਾ ਪੈਂਦਾ ਅਤੇ ਉਸ ਤੋਂ ਬਾਅਦ ਐੱਮ ਆਰ ਆਈ ਹੋਊਗੀ ਹੁਣ 1 ਵਜੇ ਦਾ ਕੱਲ੍ਹ ਟਾਈਮ ਲਿਆ ਕੱਲ੍ਹ ਫਿਰ ਆਉਣਾ ਪੈ ਗਿਆ ਕੱਲ੍ਹ ਹੋਏਗੀ ਐੱਮ ਆਰ ਆਈ ਬੜੇ ਪਰੇਸ਼ਾਨ ਹੋਏ ਆ ਟਾਈਮ ਮਿਲੇ ਨੇ ਹਰ ਪਾਸੋਂ ਬਾਕੀ ਅੱਲਾ ਖੈਰ ਕਰੇਗਾ ਕੱਲ੍ਹ ਹੀ ਅਗਰ ਕੰਮ ਹੋ ਗਿਆ ਤਾਂ ਫਿਰ ਵੀ ਬੈਸਟ ਹੈਗਾ ਕਿਉਂਕਿ ਅੱਲਾ ਦੀ ਮਰਜ਼ੀ ਦੇ ਖਿਲਾਫ਼ ਤਾਂ ਕੁਛ ਵੀ ਨਹੀਂ ਹੋ ਸਕਦਾ ਨਾ ਬਾਕੀ ਜਾ ਰਿਹਾ ਘਰ ਵਾਪਸ ਚਲੋ ਕੋਈ ਨਹੀਂ ਕਾਰਾ ਹੋ ਗਿਆ ਵੀ ਕੱਲ੍ਹ ਲਾਜ਼ਮੀ ਤੁਹਾਡੀ ਐੱਮ ਆਈ ਆਰ ਕਰਾਂਗੇ ਹਾਂ ਠੀਕ ਹੈ ਦੇਖੋ ਭਾਈ ਬਾਕੀ ਇਨਸ਼ਾਅੱਲਾ ਘਰ ਪਹੁੰਚ ਕੇ ਬਾਕੀ ਭੈਣਾਂ ਭਾਈਆਂ ਨੇ ਸ਼ੇਅਰ ਕਰਾਂਗੇ ਜਿਹੜੀਆਂ ਗੱਲਾਂ ਹੈਗੀਆਂ ਨੇ ਹਕੀਕਤ ਇੱਕ ਕਿਸਮ ਦਾ ਮਾਯੂਸੀ ਦਾ ਸਾਹਮਣਾ ਕਰਨਾ ਪਿਆ ਸਾਨੂੰ ਬਹੁਤ ਜ਼ਿਆਦਾ ਕਿਉਂਕਿ ਕੋਈ ਇੱਕ ਕੰਮ ਹੀ ਹੋ ਜਾਂਦਾ ਤਾਂ ਮੈਂ ਸੀ ਕੋਈ ਕੰਮ ਹੀ ਨਹੀਂ ਹੋਇਆ ਨਾ ਡਾਕਟਰ ਮਿਲਿਆ ਕਿਤੇ ਕੋਈ ਦਵਾਈਆਂ ਲੈਣੀਆਂ ਸੀ ਹੁਣ ਕੋਈ ਇੱਥੋਂ ਆਪਣੇ ਸ਼ਹਿਰ ਦੇ ਵਿੱਚ ਦਵਾਈਆਂ ਲਵਾਂਗੇ ਰਾਤ ਦੇ ਸਕੂਨ ਵਾਸਤੇ ਅਤੇ ਦਿਨ ਨੂੰ ਆ ਕੇ ਫਿਰ ਇਨਸ਼ਾਅੱਲਾ ਇੱਥੋਂ ਲਵਾਂਗੇ ਦਵਾਈਆਂ ਕਿਉਂਕਿ ਸਮਝੋ ਗੱਲ ਬਾਹਰ ਹੈਗੀ ਅੱਲਾ ਪਾਕ ਦੀ ਹਿਕਮਤ ਅਮਲੀ ਮੇਰੇ 'ਤੇ ਹੀ ਰਾਸ਼ਤਾ ਹੈਗੀ ਅੱਲਾ ਖੈਰ ਕਰੇਗਾ ਕਿਉਂਕਿ ਉਹ ਸੋਹਣਾ ਰਹਿਮਤਾਂ ਦੇ ਸਮੁੰਦਰ ਬੇਵਾਹ ਨੇ ਅੱਲਾ ਪਾਕ ਰਹਿਮਤ ਨਾਲ ਬਿਲਕੁਲ ਸ਼ਫਾ ਦੇਵੇਗਾ ਤੁਹਾਡੇ ਭੈਣਾਂ ਭਾਈਆਂ ਦੀ ਦੁਆ ਨਾਲ ਇਨਸ਼ਾਅੱਲਾ ਕਾਮਯਾਬ ਵੀ ਹੋਵਾਂਗੇ ਅਤੇ ਅੱਲਾ ਪਾਕ ਸ਼ਫਾ ਵੀ ਦੇਵੇਗਾ ਆਪਣੀ ਚਲੀਏ ਘਰ ਆਪਾਂ ਅਤੇ ਬਾਕੀ ਮਾਸ਼ਾਅੱਲਾ ਘਰ ਪਹੁੰਚਣ ਵਾਲੇ ਹੈ ਬਜ਼ਾਰ ਆ ਵੀ ਅਤੇ ਫਿਰ ਪਹੁੰਚ ਆਏ ਬਾਤ ਹੈ ਮਨਾਜ਼ਰ ਫਿਰ ਕਦੇ ਕੈਚ ਨਹੀਂ ਹੋਣਗੇ ਕਿਆ ਬਾਤ ਹੈ ਮੋਟਰਸਾਈਕਲ ਸਾਡਾ ਬਹੁਤ ਆਵਾਜ਼ ਦਿੰਦਾ ਹੈ ਵਿੱਚ ਉਹ ਰਾਡ ਜਿਹੜਾ ਪਤਾ ਨਹੀਂ ਪਵਾਉਣ ਵਾਲਿਆਂ ਦਾ ਟੁੱਟਿਆ ਹੋਇਆ ਕਿ ਕੀ ਹੈ ਬਹੁਤ ਆਵਾਜ਼ ਦਿੰਦਾ ਬਾਕੀ ਤਾਂ ਸਭ ਠੀਕ ਹੈ ਠੀਕ ਹੈ ਕਭੀ ਕਭੀ ਤੋਂ ਮੁਝੇ ਐਸਾ ਲੱਗਤਾ ਹੈ ਕਿ ਜ਼ਿੰਦਗੀ ਬਿਲਕੁਲ ਅਧੂਰੀ ਹੈ ਔਰ ਅਧੂਰੀ ਰਹਿ ਕਰ ਰਹੇਗੀ ਠੀਕ ਹੈ ਅਧੂਰੀ ਰਹਿ ਜਾਏਗੀ ਬਾਕੀ ਅੱਲਾ ਖੈਰ ਕਰ ਸੀ ਇਨਸ਼ਾਅੱਲਾ ਪਾਣੀ ਜ਼ਿਆਦਾ ਜ਼ਿਆਦਾ ਆ ਰਿਹਾ ਬਹੁਤ ਪਾਣੀ ਆ ਰਿਹਾ
ਪਰ ਕਿੱਡੇ ਕਿੱਡੇ ਟੀਲੇ ਬਣੇ ਪਏ ਯਾਰ ਓਏ ਹੋਏ ਦਰਿਆ ਯਾਰ ਦੂਰ ਦਰਾਜ ਤੇ ਕਿੱਡਾ ਪਿਆਰਾ ਲੱਗਦਾ ਹੈ ਸਾਰੀਆਂ ਫਸਲਾਂ ਹੀ ਫਸਲਾਂ ਗੱਡੀਆਂ ਹੁੰਦੀਆਂ ਨੇ ਬਿਲਕੁਲ ਫਸਲਾਂ ਹੀ ਫਸਲਾਂ ਕੋਈ ਰੇਤ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਸਭ ਫਸਲ ਹੀ ਫਸਲ ਉਹ ਮੂਹੀਆਂ ਅੱਛਾ ਰਾਇਆ ਵੱਢਿਆ ਪਿਆ ਮੈਂ ਕਿਹਾ ਮੂਹੀਆਂ ਪਈਆਂ ਨੇ ਤੈਨੂੰ ਰਾਇਆ ਵੱਢਿਆ ਬਾਕੀ ਜ਼ਿੰਦਗੀ ਦੇ ਮੇਲੇ ਨੇ ਕੀ ਪਤਾ ਸ਼ਾਇਦ ਕੱਲ੍ਹ ਹੋਈਏ ਨਾ ਹੋਈਏ ਲੇਕਿਨ ਇਹ ਪਿਆਰ ਮੁਹੱਬਤ ਇਹ ਇੱਕ ਦੂਸਰੇ ਨਾਲ ਅੱਛੀਆਂ ਗੱਲਾਂ ਸ਼ੇਅਰ ਕਰਨੀਆਂ ਇਹ ਅੱਛੀਆਂ ਚੀਜ਼ਾਂ ਦਿਖਾਉਣੀਆਂ ਯਾਦਾਂ ਰਹਿ ਜਾਂਦੀਆਂ ਨੇ ਹਕੀਕਤ ਅਤੇ ਯਾਦ ਰੱਖਿਆ ਜੇ ਅੱਛੇ ਲੱਗਣ ਨਾਲ ਘਰ ਪਹੁੰਚਣੇ ਆ ਬਾਕੀ ਅੱਛਾ ਬਾਕੀ ਘਰ ਪਹੁੰਚੇ ਖੇਤੇ ਹੈ ਅਤੇ ਜਾਓ ਤਾਂ ਘਰੇ ਸੀ ਲੇਕਿਨ ਹਸਨ ਦੀ ਅੰਮੀ ਕਹਿੰਦੀ ਹੈ ਵੀ ਕੱਲ੍ਹ ਵਾਸਤੇ ਨਾ ਯਾਦ ਨੂੰ ਆਪਾਂ ਪਾਈਏ ਵੰਗਾਰ ਵੀ ਉਹ ਸਾਡੇ ਨਾਲ ਆਪਣੇ ਨਾਲ ਜਾਂ ਨਹੀਂ ਕਿ ਆਵੇ ਕਿਉਂਕਿ ਤੇਰੇ ਕੋਲ ਮੋਟਰਸਾਈਕਲ ਚਲਾਇਆ ਜਾਂਦਾ ਅੱਜ ਬਹੁਤ ਬਾ ਮੁਸ਼ਕਿਲ ਚਲਾਇਆ ਮੋਟਰਸਾਈਕਲ ਕਿਉਂਕਿ ਮੋਟਰਸਾਈਕਲ ਚਲਾਵੇਗਾ ਅਤੇ ਨਾਲੇ ਐੱਮ ਆਈ ਆਰ ਹੋਣੀ ਹੈ ਵੀ ਉਹ ਪਤਾ ਨਹੀਂ ਉਸ ਤੋਂ ਬਾਅਦ ਕੀ ਸਿਚੁਏਸ਼ਨ ਉਸ ਕੀ ਨਾ ਉਸੀ ਕਿਉਂਕਿ ਪਤਾ ਕਿਉਂ ਨਹੀਂ ਕਿਸ ਚੀਜ਼ ਦਾ ਅਤੇ ਹੁਣ ਅਗਾਂਹ ਚੱਲਣੇ ਆ ਯਾਦ ਅੱਲੇ ਅਤੇ ਇਨ ਸ਼ਾ ਅੱਲਾ ਉਸ ਤੋਂ ਬਾਅਦ ਜਾ ਰਿਹਾ ਬਾਕੀ ਮਾਸ਼ਾ ਅੱਲਾ ਸਾਡੇ ਨਿੱਕੇ ਕਾਕੇ ਆਮਨਾ ਦੇ ਤੋਤੇ ਨੇ ਕਿੱਡੇ ਸੋਹਣੇ ਸੋਹਣੇ ਪਰਿੰਦੇ ਨੇ ਮਾਸ਼ਾ ਅੱਲਾ ਕਿਤਨੇ ਖੂਬਸੂਰਤ ਆਮਨਾ ਦੇ ਹੈਗੇ ਨੇ ਅੱਬੂ ਕਹਿ ਰਿਹਾ ਆਮਨਾ ਦੇ ਨੇ ਅੰਮੀ ਵੀ ਆਖਦੀ ਆਮਨਾ ਕਦੋਂ ਲੈਂਦੇ ਨੇ ਹਾਂ ਤੇ ਕਦੋਂ ਲੈਂਦੇ ਨੇ ਕੋਈ ਨੀ ਉਹਦਾ ਚੱਕਰ ਮੇਰਾ ਕੋਈ ਨੀ ਮੀਲ ਲੱਗਿਆ ਤਾਂ ਕਰਕੇ ਫਿਰ ਪਤਾ ਨਹੀਂ ਚੱਲਿਆ ਰਣ ਸਾਹਿਬ ਤੂੰ ਵੀ ਤੋਤੇ ਲਾਇਆ ਨਹੀਂ ਆਮਨਾ ਦੇ ਨੇ ਅਲੱਗ ਆਮਨਾ ਤਾਂ ਆਪਾਂ ਨੂੰ ਹੱਥ ਹੀ ਨਹੀਂ ਲਾਉਣ ਦਿੰਦੀ ਉਹ ਖੇਡਦੀ ਆਪ ਜਿਹੜੇ ਤੂੰ ਨਹੀਂ ਨਹੀਂ ਉਹ ਇਹ ਹੈ ਨਾ ਵੀ ਬਾਲਾਂ ਦੇ ਨਾ ਮਾਸ਼ਾ ਅੱਲਾ ਉਡਾ ਛੱਡੇ ਸੋ ਚੰਗਾ ਕੀਤਾ ਸਜ਼ਾਦ ਕੀਤਾ ਇਸ ਬਸ ਸਹੀ ਹੈ ਕਿੱਡੀ ਕਰਮਾ ਵਾਲੀ ਆ ਸਹੀ ਹੈ ਉੱਡਦੇ ਰਹਿਣ ਤਾਂ ਮਾਸ਼ਾ ਅੱਲਾ ਆਜ਼ਾਦ ਕਰਨਾ ਪਰਿੰਦੇ ਨੂੰ ਪਤਾ ਕਿੰਨਾ ਸਵਾਬ ਹੈ ਅੱਲਾ ਪਾਕ ਖੁਸ਼ ਹੋ ਜਾਂਦਾ ਬਾਕੀ ਐਨ ਐਨ ਬੜੇ ਖੂਬਸੂਰਤ ਆ ਇੱਥੇ ਇੱਥੇ ਰਹਿੰਦੇ ਇਹ ਜਦੋਂ ਹਿੱਲ ਗਏ ਨਾ ਇੱਥੇ ਵਿੱਚ ਉਹ ਡੋਲੀਆਂ ਜਿਹੀ ਲਿਆ ਕੇ ਨਾ ਵਿੱਚ ਬਲਕਿ ਪਈਆਂ ਨੇ ਉਹ ਇੱਥੇ ਨਾਲ ਇੱਕ ਉਹ ਚੁੰਡ ਤੇ ਤਿੱਕੇ ਥੱਲੇ ਰੱਖ ਦਿਓ ਕਿਉਂਕਿ ਅੰਡੇ ਦੇਣਗੇ ਅਤੇ ਫਿਰ ਇਹਨਾਂ ਦੇ ਬੱਚੇ ਨਿਕਲਣਗੇ ਨਹੀਂ ਦਿੰਦੇ ਨੇ ਬੁੱਝੇ ਬੱਚੇ ਦਿੰਦੇ ਨੇ ਮੈਂ ਰੱਖਿਓ ਨਹੀਂ ਸੀ ਛੋਟੇ ਹਾਂ ਨਾਰੇ ਥੱਲੇ ਸਿਰੇ ਵਾਲਾ ਉਹ ਹੈ ਨਾ ਅੱਠ ਇੱਕ ਤੇ ਚਾਰ ਇੱਕ ਅੱਠ ਚਾਰ ਬਾਰਾਂ ਬਾਰਾਂ ਹੈਗੇ ਸੀ ਆਪਣਾ ਅੰਡੇ ਲੇਕਿਨ ਬੱਚਾ ਕੋਈ ਨਹੀਂ ਨਿਕਲਿਆ ਉਦੋਂ ਗਰਮੀ ਬੜੀ ਸੀ ਬਹੁਤ ਜ਼ਿਆਦਾ ਗਰਮੀ ਹੈਗੀ ਸੀ ਬਾਕੀ ਬਹੁਤ ਖੂਬਸੂਰਤ ਮਾਸ਼ਾ ਬਾਕੀ ਰਾਣਾ ਸਾਹਿਬ ਓਕੇ ਹੋ ਗਿਆ ਸੁਬਹ ਦਾ ਥੈਂਕ ਯੂ ਬਹੁਤ ਸ਼ੁਕਰੀਆ ਬਾਕੀ ਇਨਸ਼ਾਅੱਲਾ ਘਰ ਚੱਲਣੇ ਬਾਕੀ ਜਾਦ ਸਾਹਿਬ ਬੜੀ ਮਿਹਰਬਾਨੀ ਅੱਬੂ ਜੀ ਕੋਲ ਬਵਾ ਕੇ ਇਸ ਘੱਟ ਕੋਈ ਨਹੀਂ ਅਸੀਂ ਖਾਧੇ ਬਿਲਕੁਲ ਇੱਕ ਖਾਧਾ ਯਾਰ ਸੀਰੀਅਸ ਇੱਕ ਖਾਧਾ ਚਾਹ ਸੁਤਰ ਗਏ ਸਾਰੀ ਬੋਤਲ ਤਾਂ ਮੁੰਡਾ ਅਸੀਂ ਆਪ ਦਿਲਾਇਆ ਆ ਉਹ ਤੇਰੀ ਖਾਈ ਨਹੀਂ ਮਿਹਰਬਾਨੀ ਤਾਂ ਸੁਬਹ ਇੱਕ ਵਜੇ ਆਪਾਂ ਤੋੜ ਉੱਥੇ ਪਹੁੰਚਣਾ ਬਾਰਾਂ ਵਜੇ ਚੱਲਾਂਗੇ ਨਾ ਇੱਕ ਵਜੇ ਆਪ ਪਹੁੰਚ ਜਾਵਾਂਗੇ ਇਨਸ਼ਾਅੱਲਾ ਚਲੀਏ ਘਰ ਚਲੋ ਜੀ ਬਾਕੀ ਅਲਹਮਦੁਲਿਲਾ ਘਰ ਪਹੁੰਚ ਆਏ ਹਾਂ ਖੈਰ ਸਲਾਮਤੀ ਅਤੇ ਤੁਹਾਡੀਆਂ ਦੁਆਵਾਂ ਅਤੇ ਤੁਹਾਡੀ ਮੁਹੱਬਤ ਨਾਲ ਬੇਗਮ ਤਾਂ ਹੁਣ ਜਿਹੜੀਆਂ ਨਾ ਬੇਗਮ ਵੀ ਲੰਗੜੀ ਤਾਂ ਮੈਂ ਵੀ ਲੰਗੜਾ ਇਨਸ਼ਾਅੱਲਾ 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 ਕਿਉਂ ਨਹੀਂ ਅੱਲਾ ਪਾਕ ਕਰਮ ਕਰੇਗਾ ਅਤੇ ਇੱਥੇ ਹੀ ਆਪਣਾ ਵੀਡੀਓ ਦਾ ਕਰਨਾ ਐਂਡ ਅਤੇ ਸੁਬਹ ਤੋਂ ਇਨਸ਼ਾਅੱਲਾ ਨਵੇਂ ਵਿਲਾਗ ਦੇ ਵਿੱਚ ਫਿਰ ਤੁਹਾਡੇ ਨਾਲ ਹਾਜ਼ਰ ਹੋਵਾਂਗੇ ਭੈਣਾਂ ਭਾਈਆਂ ਨਾਲ ਅੱਲਾ ਹਾਫਿਜ਼ ਅੱਲਾ ਨਿਗਹਿਬਾਨ ਅਤੇ ਮੇਰੇ ਵਾਸਤੇ ਦੁਆ ਕਰਨੀ ਤਾਂ ਅਸੀਂ ਭੈਣਾਂ ਭਾਈਆਂ ਵਾਸਤੇ ਤਹਿ ਦਿਲ ਤੋਂ ਦੁਆਵਾਂ ਕਰਨੇ ਹਾਂ ਅੱਲਾ ਕਿਸੇ ਨੂੰ ਤੰਗੀ ਤਕਲੀਫ ਤੋਂ ਦੁਸ਼ਵਾਰ ਨਾ ਕਰੇ ਅੱਲਾ ਹਾਫਿਜ਼